अमृतसर के गुरु नानक हस्पताल विच पंजाब राज सेहत विभाग रेडियोग्राफर यूनियन के मैंबरां वल्लों एक अहम मीटिंग की गई, जिस दौरान प्रेस कॉन्फ्रेंस का आयोजन भी किया गया। इस दौरान रेडियोग्राफर यूनियन मैंबरां ने कहा कि बीते दिनी डॉक्टर जैसमीन वल्लों दो रेडियोग्राफर अमृतपाल अते जगरूप नूं बिना किसी कसूर के चार्जशीट किया गया है, उसनों लैके उन्हां वल्लों मीडिया के सामने सारी जानकारी पेश की गई और जो वाकया वापरिया उसके बारे चानना पाया गया। इस मौके मीडिया नाल गलबात करदिआं रेडियोग्राफर के कन्वीनर संदीप सिंह संधु की अगवाई विच रेडियोग्राफर वरिंदरपाल कौर ने कहा कि जो इल्जाम उन्होंने रेडियोग्राफर से लगे हैं वो सरासर गलत हैं, रेडियोग्राफर बिना किसी कसूर तो चार्जशीट किए गए हैं, जिस दे संबंध विच उन्हां वल्लों कई बार उच्च अधिकारियों नूं लिखिया भी गया चुका है, पर फिर भी उन्हां वल्लों डॉक्टर जैसमीन का साथ दिंदिआं उन्हां दे दो रेडियोग्राफरां नूं बिना किसी कसूर तो चार्जशीट कर दिता गया, ते जिस नूं लैके उन्हां दी यूनियन वल्लों इस नूं कदे भी बर्दाश्त नहीं किया जाएगा अते इस चार्जशीट नूं वापस लैण दी मंग उन्हां वल्लों प्रशासन अगे की जा रही है। हाँ जी सर, मैं संदीप सिंह अपना रेडियोग्राफी एसोसीएशन कन्वीनर एज पंजाब, साडे अपना रेडियोग्राफर अपना जगरूप अते अमृतपाल नूं जिहड़ी चार्जशीट दित्ती गई है वो बड़ी गलत है। देखो जिहड़ी डॉक्टर जैसमीन ये 5/11/2020 नूं वाकया होया 1:30 बजे जी, तो डॉक्टर जसमीन जड़े आ सीधे इनडोर एंटर हो गए है, ठीक है जी। उस वक्त नाल क्लास 4 प्रेजेंट सी, उहदे सिलेंडर लगा सी, ते अपना जो अपना अमृतपाल ने आके कहा उन्हूं अपना डॉक्टर नूं अते क्लास 4 नूं कि अपना जिहड़ा सिलेंडर आ पिछे जाके इहनूं कर लो साइड ते। उस तों बाद अमृतपाल अंदर चल गया ते अपना जगरूप जी अपने कंप्यूटर ते बैठे आ। मतलब डॉक्टर जसमीन ने एज ए सैकेंड ईयर की होने के बावजूद भी, क्योंकि एक साल तो उन्हें इतने मैडिकल कॉलेज बता ही लिया ना, वो फ्रैश सी ते है भी, चलो सैकेंड ईयर भी पहला भी इतने आँदी रही सी, पहला भी उन्होंने पता किस तरह अंदर जाइदा किस तरह आईदा, वो पता नहीं किस तरह पजल होकर पिछों आई है, ना ही उन्हें अपने हेड ऑफ द डिपार्टमेंट को अपनी कोई स्लिप ली है, आपे ही उन्हें अपनी स्लिप तैयार की पेशेंट की, अजय कई कहती आप भी मेरा जरा पेशेंट जरा क्रिटिकल सी, इस करके मैं जल्दी जल्दी लै आई है। वेखो डॉक्टर जसमीन ने की किया आके जल्दी जल्दी आपे ही साइन करके हैड अपना जो उन्होंने हैड अपने अपने हैड के साइन भी नहीं कराए, आपे ही उन्हें उस स्लिप से साइन किए हैं, साइन करके जल्दी जल्दी आके उन्हें फटाफट आके जो भी इतने वाकया किया बहुत गलत किया, ज वो अपना डॉक्टर जैसमीन जड़ी आ मतलब गलती भी मंग चुकी है, माफीनामा जी जरा माफीनामा हाडे कोल माफीनामा जैसमीन उन्हें आप हेड ऑफ द डिपार्टमेंट, हाँ जी हेड ऑफ द डिपार्टमेंट और प्रिंसीपल को उन्हें अपना माफीनामा मंगया, वो साडे रेडियोग्राफर का बिल्कुल कोई कसूर नहीं, डॉक्टर ने अपने डॉक्टर को बचाया जो कि साड़ी जी 3 क्लास वाले सानू उन्होंने ब्लेम की लाया जी रेडियोग्राफर ਬਲੇਮ ਸਾਡੇ 'ਤੇ ਇਹ ਲਾਇਆ ਵਾ ਵੀ ਮਤਲਬ ਰੇਡੀਓਗ੍ਰਾਫਰਾਂ ਦਾ ਹੀ ਸਾਰਾ ਕੰਮ ਹੁੰਦਾ, ਜਦੋਂ ਕਿ ਰੇਡੀਓਗ੍ਰਾਫਰ 2 ਹੁੰਦੇ ਪ੍ਰੈਜੈਂਟ, ਠੀਕ ਹੈ ਜੀ। ਇੱਕ ਕੰਪਿਊਟਰ 'ਤੇ ਬੈਠਾ ਸੀ ਅੰਮ੍ਰਿਤਪਾਲ ਨੇ ਆ ਕੇ ਕਿਹਾ ਸਿਲੰਡਰ ਇਹਨੂੰ ਚੇਂਜ ਕਰਕੇ ਪਿੱਛੇ ਬੈਕ ਸਾਈਡ 'ਤੇ ਜੋ ਪ੍ਰੋਸੀਜਰ ਹੈ ਕਰੋ, ਪਰ ਕਲਾਸ ਉਹਨੇ ਕਲਾਸ 4 ਨੇ ਅੰਮ੍ਰਿਤਪਾਲ ਨੇ ਪੂਰਾ ਸਮਝਾਇਆ, ਡਾਕਟਰ ਜਸਮੀਨ ਪਿੱਛੋਂ ਆਈ ਜਦੋਂ ਕਿ ਉਹਨੇ ਸਟੈਥੋਸਕੋਪ ਵੀ ਨਹੀਂ ਆਪਣਾ ਲਾਇਆ, ਹਾਂਜੀ ਉਹ ਸਟੈਥੋਸਕੋਪ ਵੀ ਅੰਦਰ ਉਹਨੇ ਇੱਕਦਮ ਕੀਤੀ ਜਦੋਂ ਉਹਨੇ ਇੱਕਦਮ ਅੰਦਰ ਮਸ਼ੀਨ ਆਪਣਾ ਅੰਦਰ ਪੇਸ਼ ਕਰਿਆ ਜਿਹੜਾ ਹੈਗਾ ਸੀ ਸਿਲੰਡਰ ਉਹ ਇੱਕਦਮ ਮਸ਼ੀਨੇ ਆਟੋਮੈਟਿਕ ਮਤਲਬ ਕੁਝ ਹੀ ਸਕਿੰਟਾਂ 'ਤੇ ਸਾਰਾ ਵਾਕਿਆ ਵਾਪਰ ਗਿਆ, ਜਦੋਂ ਕਿ ਉਸ ਦਿਨ ਆਪਣਾ ਜਿਹੜਾ ਕਲਾਸ 4 ਉਹਦੇ ਨਾਲ ਮੌਜੂਦ ਸੀ, ਜਦੋਂ ਕਿ ਡਾਕਟਰ ਜਸਮੀਨ ਨੂੰ ਪਹਿਲਾਂ ਵੀ ਪਤਾ ਪਹਿਲਾਂ ਵੀ ਸਾਰਿਆਂ ਨੂੰ ਨੌਲੇਜ ਦਿੰਦੀ ਹੈ, ਉਹਨੇ ਅੱਗੋਂ ਇਹ ਪੱਲਾ ਝਾੜ ਕੇ ਮਾਫੀਨਾਮਾ ਮੰਗਿਆ ਵੀ ਮੈਨੂੰ ਇਹਦੇ ਬਾਰੇ ਨੌਲੇਜ ਕੋਈ ਨਹੀਂ, ਜਦੋਂ ਕਿ ਸਾਡੇ ਆਪਣਾ ਸਟੂਡੈਂਟਾਂ ਦਾ ਕਹਿਣਾ ਵੀ ਪਹਿਲਾਂ ਵੀ ਆਉਂਦੀ ਸੀ ਸਾਰਾ ਕੁਝ ਉਹਨੂੰ ਪਤਾ ਸੀ ਵੀ MRI ਮਸ਼ੀਨ ਦੇ ਵਿੱਚ ਪੇਸ਼ੈਂਟ ਨੂੰ ਕਿੱਦਾਂ ਐਂਟਰ ਕਰੀਦਾ ਕਿੱਦਾਂ ਨਹੀਂ ਕਰੀਦਾ, ਪਰ ਉਹਨੇ ਜੋ ਵੀ ਕੀਤਾ ਗਲਤ ਕੀਤਾ ਜਿਹਦੀ ਗਲਤੀ ਸਾਡੇ ਰੇਡੀਓਗ੍ਰਾਫਰ ਨੂੰ ਭੁਗਤਣੀ ਪੈਂਦੀ ਆ, ਉਹਦੇ ਬਾਵਜੂਦ ਹੁਣ ਅਸੀਂ ਪੰਜਾਬ ਲੈਵਲ ਦੇ ਉੱਤੇ ਅਸੀਂ ਕਰਾਂਗੇ ਪ੍ਰੋਟੈਸਟ ਕਰਾਂਗੇ, ਠੀਕ ਹੈ ਅਸੀਂ 6 ਤਰੀਕ ਤੋਂ ਬੁੱਧਵਾਰ ਤੋਂ ਇੱਥੇ ਪੂਰਾ ਧਰਨਾ ਲਾਵਾਂਗੇ, ਆਪਣਾ ਉਹ ਹੈੱਡ ਆਫ ਦ ਡਿਪਾਰਟਮੈਂਟ ਦਾ ਧਰਨਾ ਲਾਵਾਂਗੇ ਜਾਂ ਪ੍ਰਿੰਸੀਪਲ ਨੇ ਡਿਸਾਈਡ ਕਰ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਪੰਜਾਬ ਲੈਵਲ ਦੇ ਉੱਤੇ ਸਾਰੇ ਐਕਸੀਡੈਂਟ ਡਿਪਾਰਟਮੈਂਟ ਬੰਦ ਕਰਾਵਾਂਗੇ, ਜੋ ਵੀ ਆ ਐਮਰਜੈਂਸੀ ਸੇਵਾਵਾਂ
ਛੱਡ ਕੇ ਕੀ ਮੁੱਖ ਮੰਗ ਹੈ ਕੀ ਹੁਣ ਤੁਹਾਡੀ ਮੁੱਖ ਮੰਗ ਹੈ ਵੀ ਸਾਡੇ ਜਿਹੜੇ ਰੇਡੀਓਗ੍ਰਾਫਰ ਹੈ ਬਿਲਕੁਲ ਹੀ ਬੇਕਸੂਰ ਨੇ ਜੋ ਵੀ ਗਲਤੀ ਆ ਡਾਕਟਰ ਦੀ ਗਲਤੀ ਆ ਡਾਕਟਰਾਂ ਨੇ ਆਪਣੇ ਡਾਕਟਰ ਨੂੰ ਬਚਾਇਆ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਸਾਡੇ ਆਪਣੇ ਸਾਰੇ ਜਾ ਕੇ ਯੂਨੀਅਨ ਦੇ ਮੈਂਬਰ ਮਿਲਦੇ ਰਹੇ ਆ ਸਾਡੇ ਵਰਿੰਦਰ ਜੀ ਆਪਣਾ ਮੈਡਮ ਸਤਵੰਤ ਜੀ ਗੁਰਬੀਤ ਜੀ ਆਪਣਾ ਰਾਜਕੁਮਾਰ ਜੀ ਸਾਰੇ ਮਿਲਦੇ ਰਹੇ ਆ ਬਸ ਕੋਈ ਗੱਲ ਨਹੀਂ ਜੀ ਦੇਖਾਂਗੇ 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 ਦੇਖਦਾ ਦੇਖਦਾ ਚਾਰ ਸੀਟ ਬਣਾ ਤੀ ਟੋਟਲੀ ਬੰਦ ਕੀਤੇ ਜਾਣਗੇ ਓਹਦੇ ਚ ਕੋਈ ਨੀ ਕਿਸੇ ਦੀ ਬਸ ਜਿੱਦਾਂ ਵੀ ਹੋਏਗਾ ਮੈਂ ਸਤਵੰਤ ਕੌਰ ਰੇਡੀਓਗ੍ਰਾਫਰ ਮੈਡੀਕਲ ਕਾਲਜ ਅੰਮ੍ਰਿਤਸਰ ਮੇਰੀ ਵੀ ਇਹੀ ਮੰਗ ਹੈ ਕਿ ਜਿਹੜੀ ਅੰਮ੍ਰਿਤਪਾਲ ਔਰ ਜਗਰੂਪ ਨੂੰ ਚਾਰਜਸ਼ੀਟ ਕੀਤਾ ਜਾਏ ਇਹ ਵਾਪਸ ਲਈ ਜਾਵੇ ਕਿਉਂਕਿ ਜਦੋਂ ਇਹ ਹਾਦਸਾ ਵਾਪਰਿਆ ਉਸ ਟਾਈਮ ਅਸੀਂ ਵੀ ਇੱਥੇ ਮੌਜੂਦ ਸੀ ਅਸੀਂ ਡਿਊਟੀ 'ਤੇ ਸੀ ਸਰਬਜੀਤ ਮੈਡਮ ਵੀ ਡਿਊਟੀ 'ਤੇ ਸੀ ਜਦਕਿ ਸਰਬਜੀਤ ਮੈਡਮ ਨੇ ਅੱਖੀ ਵੇਖਿਆ ਸਾਰਾ ਕੁਛ ਇਹ ਕਰਕੇ ਉਹਨਾਂ ਨੇ ਇਹ ਪਾਏ ਹਿੱਸੇ ਤੋਂ ਵੀ ਪਾਇਆ ਸੀ ਉਹ ਆਏ ਅੰਮ੍ਰਿਤਪਾਲ ਪਿੱਛੇ ਆਪਣੀ ਆਕਸੀਜਨ ਜਿਹੜੀ ਆ ਔਨ ਕਰ ਰਿਹਾ ਸੀ ਔਨ ਕਰੀ ਦੀ ਆ ਫਿਰ ਦੂਸਰਾ ਸਿਲੰਡਰ ਜਿਹੜਾ ਸਿਲੰਡਰ ਲੱਗਾ ਹੁੰਦਾ ਉਹਨੂੰ ਲਾਉਣਾ ਹੁੰਦਾ ਦੂਜੀ ਆਕਸੀਜਨ ਅਸੀਂ ਲਾਉਣੀ ਹੁੰਦੀ ਆ ਠੀਕ ਹੈ ਜਗਰੂਪ ਜਿਹੜਾ ਉਹ ਕੰਪਿਊਟਰ 'ਤੇ ਬੈਠਾ ਸੀ ਜਦਕਿ ਅਜੇ ਉਹ ਅੰਮ੍ਰਿਤਪਾਲ ਅਜੇ ਕਰਨ ਹੀ ਗਿਆ ਆਉਣ ਅਤੇ ਉਹ ਦਬਾਦਬ ਮੈਡਮ ਜਿਹੜੇ ਜਸਮੀਨ ਆ ਉਹ ਪੇਸ਼ੈਂਟ ਨੂੰ ਲੈ ਕੇ ਚਲੇ ਗਏ ਅਜੇ ਗਏ ਹੀ ਆ ਗੇਟ 'ਤੇ ਹੀ ਗਏ ਆ ਕਿ ਉਹ ਜਿਹੜੀ ਐੱਮ ਆਰ ਆਈ ਦੇ ਵਿੱਚ ਮਤਲਬ ਲੱਗਾ ਹੁੰਦਾ ਮੈਗਨੀਟਿਕ ਉਹਨੇ ਉਹਨੂੰ ਖਿੱਚ ਲਿਆ ਇਸ ਕਰਕੇ ਨਹੀਂ ਵੀਡੀਓ ਤਾਂ ਫਿਰ ਉਸ ਟਾਈਮ ਕਿਸ ਤਰ੍ਹਾਂ ਬਣਾ ਸਕਦੇ ਸੀ ਆਪਾਂ ਕੈਮਰਾ ਨਹੀਂ ਨਾ ਲੱਗਾ ਅਤੇ ਨਾ ਕੋਈ ਕਿਸੇ ਨੇ ਵੀਡੀਓ ਬਣਾਈ ਨਾ ਪਤਾ ਸੀ ਫਿਰ ਜਦਕਿ ਇਹਨਾਂ ਦੀ ਜਾਨ 'ਤੇ ਵੀ ਖਤਰਾ ਸੀ ਦੇਖੋ ਜੀ ਕਸੂਰ ਕੀ ਆ ਜਿਹੜਾ ਜਦਕਿ ਇਹੀ ਜਿਹੜਾ ਆ ਕਸੂਰਵਾਰ ਤਾਂ ਫਿਰ ਅਸੀਂ ਡਾਕਟਰ ਨਹੀਂ ਮੰਨਾਂਗੇ ਜੀ ਸਾਡੇ ਦੋਨੋਂ ਰੇਡੀਓਗ੍ਰਾਫਰ ਥੋੜ੍ਹੀ ਆ ਅਤੇ ਇਹਨਾਂ ਨੂੰ ਧੱਕਾ ਹੋ ਰਿਹਾ ਇਸ ਕਰਕੇ ਅਸੀਂ ਕਹਿੰਦੇ ਕਿ ਇਹਨਾਂ ਦੇ ਮਤਲਬ ਵਾਪਸ ਲਿੱਤਾ ਜਾਵੇ ਕਿਉਂਕਿ ਇਹ ਕੋਈ ਨਵੇਂ ਤਾਂ ਨਹੀਂ ਕਰ ਰਹੇ 5 ਸਾਲ ਤੋਂ ਇਹ ਐੱਮ ਆਰ ਆਈ ਕਰ ਰਹੇ ਆ ਇਹ ਨਹੀਂ ਆ ਕਿ ਅਸੀਂ ਮਹੀਨਾ ਇਹਨਾਂ ਨੂੰ ਟ੍ਰੇਨਿੰਗ ਦੇ ਕੇ ਲਾ ਦਿੱਤਾ 5 ਸਾਲ ਤੋਂ ਇਹੀ ਮਤਲਬ ਐੱਮ ਆਰ ਆਈ ਸਾਂਭ ਰਹੇ ਅਤੇ ਮਿਹਨਤ ਇਮਾਨਦਾਰੀ ਨਾਲ ਕੰਮ ਕਰਨ ਦੇ ਬਾਵਜੂਦ ਵੀ ਇੰਨਾ ਇਹਨਾਂ 'ਤੇ ਹੋਵੇ ਐਕਸ਼ਨ ਇਹ ਇੰਨੀ ਸਾਨੂੰ ਨਹੀਂ ਮਨਜ਼ੂਰ ਅਗਰ ਇਹ ਨਹੀਂ ਮੰਨਣਗੇ ਤਾਂ ਫਿਰ ਅਸੀਂ ਤਾਂ ਫਿਰ ਦੇਖੋ ਇਹਨਾਂ ਦੇ ਡਿਪਾਰਟਮੈਂਟ ਬੰਦ ਹੀ ਕਰਾਂਗੇ ਅੱਜ ਤਾਂ ਅਸੀਂ ਡਿਪਾਰਟਮੈਂਟ ਬੰਦ ਕਰਾਂਗੇ 6 ਤਰੀਕ ਨੂੰ ਉਸ ਤੋਂ ਬਾਅਦ ਜੇਕਰ ਸਾਡੀ ਮੰਗ ਨਾ ਪੂਰੀ ਹੋਈ ਤਾਂ ਅਸੀਂ ਪੰਜਾਬ ਲੈਵਲ 'ਤੇ ਕਰਾਂਗੇ ਅਤੇ ਇਸ ਕਰਕੇ ਉੱਚ ਅਧਿਕਾਰੀਆਂ ਨੂੰ ਅਸੀਂ ਮਿਲੇ ਜੀ ਜਦੋਂ ਅਸੀਂ ਪਹਿਲਾਂ ਮਿਲੇ ਸੀ ਅਜੇ ਗੱਲ ਹੀ ਹੋਈ ਸੀ ਪ੍ਰਿੰਸੀਪਲ ਸਾਹਿਬ ਸਾਨੂੰ ਕਹਿੰਦੇ ਕਿ ਤੁਹਾਨੂੰ ਕੋਈ ਚਿੱਠੀ ਆਈ ਆ ਜੀ ਤੁਸੀਂ ਇਹ ਕਹਿ ਰਹੇ ਜੀ ਦੇਵਗਨ ਜੀ ਡਾਕਟਰ ਦੇਵਗਨ ਦੇਖੋ ਜੀ ਇਹ ਤਾਂ ਗਈ ਤਾਂ ਸਾਰਿਆਂ ਦੇ ਥਰੂ ਹੀ ਆ ਇਹ ਜਿਹੜੀ ਕੰਪਲੇਂਟ ਗਈ ਆ ਇਹ ਕੋਈ ਇਕੱਲੇ ਡਾਕਟਰ ਪ੍ਰਿੰਸੀਪਲ ਦੇ ਹਿਸਾਬ ਨਾਲ ਤਾਂ ਨਹੀਂ ਗਈ ਇਹਦੀ ਕੋਈ ਟੀਮ ਬਣੀ ਹੋਏਗੀ ਟੀਮ ਬਣੀ ਆ 5 ਮੈਂਬਰੀ ਜਾਂਚ ਤੇ ਕੁਛ ਉਹਨਾਂ ਨੇ ਇਹੀ ਲਿਖਿਆ ਆ ਕਿ ਇਹ ਕਸੂਰਵਾਰ ਇਹੀ ਆ ਇਹਨਾਂ ਤੇ ਹੀ ਦੋਸ਼ ਲਾਇਆ ਗਿਆ ਦੋਨਾਂ ਤੇ ਦੇਖੋ ਜੀ ਡਾਕਟਰ ਡਾਕਟਰਾਂ ਨੂੰ ਬਚਾਉਂਦੇ ਆ ਜੀ ਠੀਕ ਹੈ ਜੀ ਉਹਨਾਂ ਨੇ ਡਾਕਟਰਾਂ ਨੂੰ ਬਚਾਇਆ ਜਦਕਿ ਡਾਕਟਰ ਨੂੰ ਬਚਾ ਲਿਆ ਵਾ ਸਾਡੇ ਜਿਹੜੇ ਆਪਣੇ ਰੇਡੀਓਗ੍ਰਾਫਰ ਪ੍ਰਾਈਮ ਉਦਲੀ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।